ਅੱਜ ਮੈਂ ਸੋਚਿਆ ਆਪਣੀ ਜਾਨ ਨੂੰ ਨਹਿਰ ਤੇ ਫਿਰਾਂ ਮਟਵਾਵਾਂ ਹੈ। ਆ ਜਾ ਥੱਲੇ ਨਹਿਰ ਸੁੱਕੀ ਪਈ ਹੈ, ਪਾਣੀ ਸੁੱਕਦਾ ਜਾਂਦਾ ਦਰਿਆ ਵਿੱਚ, ਮਜ਼ਾ ਆ ਰਿਹਾ ਮੇਰੇ ਚੱਕਰਾਂ ਤੋਂ ਰਹਿੰਦਾ। ਮੈਂ ਇਤਨਾ ਪਿਆਰ ਕਰੇਨਾ, ਇਤਨਾ ਤੈਨੂੰ ਪਿਆਰ ਕਰੇਨਾ ਕਿ ਤੇਰੀ ਸੋਚ ਹੀ ਨਾ ਸੀ। ਸੱਚੀ ਹੈ ਮੈਂ ਮਰ ਜਾਵਾਂ, ਗੁੜ ਖਾ ਗਿਆ। ਕਲੱਚ ਘੁੱਟ ਕੇ ਪਾ ਦੇ, ਅਗਲੀ ਬ੍ਰੇਕ ਹੈ, ਅਗਲੀ ਕਦੀ ਨੀ ਮਾਰਨੀ, ਅਗਲੀ ਬ੍ਰੇਕ ਮਰੇ ਸੇ ਤੇ ਮੂੰਹ ਦੇ ਬਾਹਰ ਆ ਰੇਸ ਹੈ। ਕੇਕ ਮਾਰ ਕੇ ਗੇਰ ਲਾਉਣਾ, ਥੋੜਾ ਥੋੜਾ ਕਲੱਚ ਛੋੜਨਾ ਤੇ ਨਾਲ ਨਾਲ ਰੇਸ ਦੇਣੀ, ਕਿਉਂਕਿ ਰਸ਼ ਚ ਜ਼ਰੂਰੀ ਹੁੰਦੀ ਹੈ। ਆਹ ਹੈ ਇਹਦਾ ਹਾਰਨ, ਪਾਂ ਪਾਂ ਕਰੇਂਦਾ ਹੈ, ਇਹ ਹਾਰਨ ਹੈ, ਇਹ ਵੀ ਜ਼ਰੂਰੀ ਹੈ ਰਸ਼ ਦੇ ਗੁ ਮਾਰਨਾ। ਹੁਣ ਬਾਬਾ ਤੂੰ ਤਿਆਰ ਹੈ? ਕਾਬੂ ਫਤੀ ਬੈਠੀ ਹੈ, ਕਲੱਚ ਖਿਆਲ ਨਾਲ ਫਤੀ ਤਿਲੇ ਕੇ ਨਾ ਜਾਵੇ। ਆ ਮੋੜੀ ਚੱਲ ਕੇਕ ਮਾਰ, ਪਹਿਲੇ ਕੇਕ ਮਾਰ, ਸੀ ਆ ਤਾਲੀ ਹੈ, ਜ਼ੋਰ ਨਾਲ ਕੇਕ ਮਾਰ। ਮੈਂ ਕਿਹਾ ਪਹਿਲੇ ਕੀ ਕੰਮ ਰਹਿੰਦੀ ਰਾਣੀ ਆ, ਹੁਣ ਕੇਕ ਕੀ ਮੈਂ ਮਾਰਾਂ, ਗੇਰ ਤਾਂ ਕੱਢੋ ਇਹਨੂੰ, ਪਿੱਛਾ ਕੱਢ, ਨਹੀਂ ਨਿਕਲਿਆ, ਨਿਕਲ ਸੀ ਤਾਂ ਪਤਾ ਨਾ ਲੱਗੀ, ਹੁਣ ਨਿਕਲਿਆ, ਵੇਖੇ ਨਾ ਆਵਾਜ਼ ਆਈ ਹੈ, ਨਿਕਲਦੇ ਆ, ਚਾਬੀ ਸਹੀ ਲੱਗੀ ਪਈ ਹੈ, ਮੈਂ ਲਾਈ ਹੈ ਚਾਬੀ ਹੋਰ ਨਾਲ, ਹਲੋ ਗੇਰ ਕੱਢਣ, ਗੇਰ ਤੂੰ ਕੱਢ, ਤੇਰੇ ਕੋਲ ਤਾਂ ਕਿੱਕ ਹੀ ਨਹੀਂ ਵੱਜਦੀ, ਪਤਾ ਨਹੀਂ ਚਾਬੀ ਤਾਂ ਨਹੀਂ ਬੰਦ, ਮਰੇ ਸ਼ਾਕੇ ਇੱਕ ਤਾਂ ਮਾਰ, ਉਹ ਮਰਿੰਦਾ ਤਾਂ ਖਲਾ ਕਾਬੂ ਹੋਵੇ, ਕਾਬੂ ਬੈਠੇ ਤੂੰ ਕਿੱਕ ਮਾਰ, ਓਏ ਹੋਏ ਉਹ ਮਰੇ ਸ਼ਾਲਾ ਕਿੱਕ ਮਾਰ, ਤਾਂ ਕਿੱਕ ਤਾਂ ਤੂੰ ਮਾਰ, ਤੇਰੇ ਪੱਲੇ ਹੈ ਕਿ ਦੱਸ ਮੈਨੂੰ, ਕਿੱਕ ਤੇਰੇ ਕੋ ਵੱਜਦੀ ਨਹੀਂ, ਤੂੰ ਹੱਥ ਮੇਰੇ ਸਿੱਖੇ ਸੇ ਮੋੜ ਸਕਦਾ ਨਾ, ਪੱਲੇ ਮੇਰੇ ਬੜਾ ਕੋਜੇ, ਇਹ ਚੁੱਜਾ ਗਾਈਓ ਕੋਜੇ, ਮੈਂ ਸੋਚ ਕੇ ਪੁੱਛਣਾ ਸਦਾਵੇਂ, ਹੈ ਚਲ ਹੁਣ ਕਾਬੂ, ਮੈਂ ਕਾਬੂ ਬੈਠੀ, ਲੱਗ ਤਾਂ ਨਹੀਂ ਪਤਾ ਬਈ ਸੀ ਜੇ ਕਾਬੂ ਆ ਗਈ, ਉਹ ਤਾਂ ਮੈਨੂੰ ਪਤਾ ਲੱਗਦਾ ਬੇਟਾ ਵੀ ਤੂੰ ਜੇ ਪੁੱਛਣਾ, ਸਮਝਦਾਰ ਹੈ ਤੂੰ, ਇੰਨੀ ਸੋਹਣੀ ਹੋਵੇ ਮੁਟਿਆਰ, ਮੇਰੇ ਕਜਾਮ ਹੋਵੇ ਚੰਗੇ ਬਲਵੰਦ ਦੀਆਂ।